ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਧਰਤੀ ਦੇ ਉਸ ਹਿੱਸੇ ਬਾਰੇ ਜਿਸ ਨੂੰ ਦੁਨੀਆ ਤੀਜਾ ਧਰੁਵ ਵੀ ਕਹਿੰਦੀ ਹੈ। ਇਹ ਹੈ ਤਿੱਬਤ। ਸਮੁੰਦਰ ਤਲ ਤੋਂ 15,000 ਫੁੱਟ ਦੀ ਉਚਾਈ ਤੇ ਬਸਿਆ ਇਹ ਦੇਸ਼ ਸਿਰਫ ਪਹਾੜਾਂ ਦਾ ਢੇਰ ਹੀ ਨਹੀਂ, ਬਲਕਿ ਏਸ਼ੀਆ ਦੀ ਕਿਸਮਤ ਦਾ ਫੈਸਲਾ ਕਰਨ ਵਾਲਾ ਵਾਟਰ ਟਾਵਰ ਹੈ। ਪਰ 2025 ਵਿੱਚ ਇੱਥੇ ਕੁਝ ਅਜਿਹਾ ਹੋ ਰਿਹਾ ਹੈ ਜਿਸ ਨੇ ਪੂਰੀ ਦੁਨੀਆ ਦੇ ਵਿਗਿਆਨੀਆਂ ਨੂੰ ਹੈਰਾਨ ਕਰ ਦਿੱਤਾ ਹੈ। ਕੀ ਤਿੱਬਤ ਦਾ ਪੁਰਾਣਾ ਸੱਭਿਆਚਾਰ ਖਤਮ ਹੋ ਰਿਹਾ ਹੈ? ਅਤੇ ਕਿਉਂ ਚੀਨ ਇੱਥੇ ਅਰਬਾਂ ਡਾਲਰ ਖਰਚ ਕਰਕੇ ਬੁਲਟ ਟ੍ਰੇਨਾਂ ਚਲਾ ਰਿਹਾ ਹੈ? ਅੱਜ ਅਸੀਂ ਜਾਣਾਂਗੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਇਸ ਵੀਡੀਓ ਵਿੱਚ। ਸਭ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਤਿੱਬਤ ਦੇ ਇਤਿਹਾਸ ਬਾਰੇ। ਕਿਵੇਂ ਤਿੱਬਤ ਸੁਤੰਤਰਤਾ ਤੋਂ ਅਧੀਨਤਾ ਦੀ ਹੱਦ ਤੱਕ ਪਹੁੰਚਿਆ। ਤਿੱਬਤ ਦਾ ਇਤਿਹਾਸ 7ਵੀਂ ਸਦੀ ਤੋਂ ਸ਼ੁਰੂ ਹੁੰਦਾ ਹੈ, ਜਦੋਂ ਰਾਜਾ ਸੌਂਗਤ ਸੇਨ ਗੈਂਪੋ ਨੇ ਇਸ ਨੂੰ ਇੱਕ ਮਹਾਨ ਸਾਮਰਾਜ ਬਣਾਇਆ ਸੀ। ਸਦੀਆਂ ਤੱਕ ਇਹ ਇੱਕ ਸੁਤੰਤਰ ਬੋਧੀ ਰਾਸ਼ਟਰ ਰਿਹਾ, ਪਰ 1950 ਵਿੱਚ ਸਭ ਕੁਝ ਬਦਲ ਗਿਆ। ਚੀਨ ਦੀ ਲਾਲ ਸੈਨਾ ਨੇ ਤਿੱਬਤ ਵਿੱਚ ਪ੍ਰਵੇਸ਼ ਕੀਤਾ। 1959 ਵਿੱਚ ਇੱਕ ਵੱਡੀ ਬਗਾਵਤ ਹੋਈ, ਜਿਸ ਦੇ ਨਤੀਜੇ ਵਜੋਂ 14ਵੇਂ ਦਲਾਈ ਲਾਮਾ ਨੂੰ ਆਪਣੇ ਹਜ਼ਾਰਾਂ ਪੈਰੋਕਾਰਾਂ ਨਾਲ ਭਾਰਤ ਵਿੱਚ ਸ਼ਰਨ ਲੈਣੀ ਪਈ। ਉਦੋਂ ਤੋਂ ਲੈ ਕੇ ਅੱਜ ਤੱਕ ਤਿੱਬਤ ਇੱਕ ਜਲਾਵਤਨ ਸਰਕਾਰ ਦੁਆਰਾ ਚਲਾਇਆ ਜਾ ਰਿਹਾ ਹੈ, ਜੋ ਕਿ ਭਾਰਤ ਦੇ ਹਿਮਾਚਲ ਪ੍ਰਦੇਸ਼ ਦੇ ਧਰਮਸ਼ਾਲਾ ਤੋਂ ਚੱਲ ਰਿਹਾ ਹੈ। ਪਰ ਤਿੱਬਤ ਦੇ ਅੰਦਰ ਚੀਨ ਨੇ ਇਸ ਦੀ ਭੂਗੋਲਿਕ ਅਤੇ ਸਿਆਸੀ ਹਕੀਕਤ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ ਹੈ। ਜਿਵੇਂ ਅਸੀਂ ਜਾਣਦੇ ਹਾਂ, ਤਿੱਬਤ ਨੂੰ ਸੱਭਿਆਚਾਰਕ ਮਾਨਤਾਵਾਂ ਅਤੇ ਅਧਿਆਤਮਿਕਤਾ ਦਾ ਕੇਂਦਰ ਮੰਨਿਆ ਜਾਂਦਾ ਹੈ। ਤਿੱਬਤੀ ਸੱਭਿਆਚਾਰ ਕਰਮ ਅਤੇ ਪੁਨਰ ਜਨਮ ਤੇ ਟਿਕਿਆ ਹੋਇਆ ਹੈ। ਇੱਥੋਂ ਦੇ ਲੋਕ ਮੰਨਦੇ ਹਨ ਕਿ ਹਰ ਪਹਾੜ ਅਤੇ ਝੀਲ ਵਿੱਚ ਇੱਕ ਦੇਵਤਾ ਵਸਦਾ ਹੈ। ਕੈਲਾਸ਼ ਪਰਬਤ ਸਿਰਫ ਹਿੰਦੂਆਂ ਦਾ ਹੀ ਨਹੀਂ, ਬਲਕਿ ਤਿੱਬਤੀ ਬੋਧੀਆਂ ਲਈ ਵੀ ਬ੍ਰਹਿਮੰਡ ਦਾ ਕੇਂਦਰ ਹੈ। ਤਿੱਬਤੀ ਲੋਕ ਮੌਤ ਤੋਂ ਬਾਅਦ ਸਕਾਈ ਬਰੀਅਲ ਦੀ ਰਸਮ ਨਿਭਾਉਂਦੇ ਹਨ। ਇੱਥੇ ਸਰੀਰ ਨੂੰ ਕੁਦਰਤ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਉਹਨਾਂ ਲਈ ਕੁਦਰਤ ਦੀ ਰੱਖਿਆ ਕਰਨਾ ਸਭ ਤੋਂ ਵੱਡਾ ਧਰਮ ਹੈ। ਪਰ ਅੱਜ ਇਹੀ ਅਧਿਆਤਮਿਕਤਾ ਆਧੁਨਿਕਤਾ ਨਾਲ ਟਕਰਾ ਰਹੀ ਹੈ। ਹੁਣ ਗੱਲ ਕਰਦੇ ਹਾਂ 2025 ਦੀ। ਚੀਨ ਨੇ ਤਿੱਬਤ ਨੂੰ ਇੱਕ ਸਮਾਰਟ ਸਰਵੀਲੈਂਸ ਸਟੇਟ ਵਿੱਚ ਬਦਲ ਦਿੱਤਾ ਹੈ। ਲਹਾਸਾ ਦੀਆਂ ਸੜਕਾਂ ਤੇ ਹੁਣ ਹਜ਼ਾਰਾਂ ਫੇਸ਼ੀਅਲ ਰਿਕਗਨਾਈਜੇਸ਼ਨ ਕੈਮਰੇ ਲੱਗੇ ਹੋਏ ਹਨ। 2025 ਦੀ ਰਿਪੋਰਟ ਦੇ ਮੁਤਾਬਕ ਚੀਨ ਨੇ ਤਿੱਬਤ ਦੇ 10 ਲੱਖ ਤੋਂ ਵੱਧ ਨੋਮੈਡਸ ਨੂੰ ਜ਼ਬਰਦਸਤੀ ਸ਼ਹਿਰਾਂ ਦੇ ਕੰਕਰੀਟ ਫਲੈਟਾਂ ਵਿੱਚ ਵਸਾ ਦਿੱਤਾ ਹੈ। ਸਭ ਤੋਂ ਵੱਡਾ ਬਦਲਾਅ ਵਾਤਾਵਰਣ ਵਿੱਚ ਹੈ। ਤਿੱਬਤ ਦੇ ਗਲੇਸ਼ੀਅਰ ਦੁਨੀਆ ਦੇ ਬਾਕੀ ਹਿੱਸਿਆਂ ਨਾਲੋਂ 3 ਗੁਣਾ ਤੇਜ਼ੀ ਨਾਲ ਪਿਘਲ ਰਹੇ ਹਨ। ਚੀਨ ਇੱਥੇ ਯਾਰਲੁੰਗ ਯਾਂਗਬੋ ਭਾਵ ਬ੍ਰਹਮਪੁੱਤਰ ਦਰਿਆ ਤੇ ਦੁਨੀਆ ਦਾ ਸਭ ਤੋਂ ਵੱਡਾ ਡੈਮ ਬਣਾ ਰਿਹਾ ਹੈ, ਜੋ ਭਾਰਤ ਅਤੇ ਬੰਗਲਾਦੇਸ਼ ਲਈ ਪਾਣੀ ਦਾ ਸੰਕਟ ਪੈਦਾ ਕਰ ਸਕਦਾ ਹੈ। ਦੋਸਤੋ, ਕੀ ਤੁਸੀਂ ਜਾਣਦੇ ਹੋ ਇੰਨਾ ਵੱਡਾ ਡੈਮ ਧਰਤੀ ਦੀ ਚਾਲ ਨੂੰ ਵੀ ਬਦਲ ਸਕਦਾ ਹੈ? ਨਾਸਾ ਦੇ ਵਿਗਿਆਨੀਆਂ ਨੇ ਪੁਸ਼ਟੀ ਕੀਤੀ ਹੈ ਕਿ ਚੀਨ ਦੇ ਪੁਰਾਣੇ 3 ਜਾਰਜ ਡੈਮ ਵਿੱਚ ਇੰਨਾ ਪਾਣੀ ਇਕੱਠਾ ਹੋ ਗਿਆ ਸੀ ਕਿ ਉਸਨੇ ਧਰਤੀ ਦੀ ਰੋਟੇਸ਼ਨ ਭਾਵ ਘੁੰਮਣ ਦੀ ਗਤੀ ਨੂੰ 0.06 ਮਾਈਕਰੋਸੈਕਿੰਡ ਤੱਕ ਹੌਲੀ ਕਰ ਦਿੱਤਾ ਸੀ। ਹੁਣ ਤਿੱਬਤ ਵਿੱਚ ਬਣ ਰਿਹਾ ਨਵਾਂ ਸੁਪਰ ਡੈਮ ਇਸ ਤੋਂ ਵੀ 3 ਗੁਣਾ ਵੱਡਾ ਹੋਵੇਗਾ। ਜਦੋਂ ਇੱਕ ਜਗ੍ਹਾ ਤੇ ਕਰੋੜਾਂ ਟਨ ਪਾਣੀ ਇਕੱਠਾ ਹੁੰਦਾ ਹੈ ਤਾਂ ਇਹ ਧਰਤੀ ਦੇ ਮਾਸ ਨੂੰ ਅਸੰਤੁਲਿਤ ਕਰ ਦਿੰਦਾ ਹੈ। ਇਸ ਨਾਲ ਧਰਤੀ ਦਾ ਧੁਰਾ 2 ਸੈਂਟੀਮੀਟਰ ਤੱਕ ਹਿੱਲ ਸਕਦਾ ਹੈ। ਇਹ ਮਨੁੱਖ ਦੁਆਰਾ
बनाई गई सब तो वड्डी भूगोलिक तब्दीली होवेगी। पर सब तो खास गल ये है कि ये डैम भारत लई खतरा साबित कर सकता है। भारत लई ये डैम एक वाटर बंब वर्गा होवेगा। ब्रह्मपुत्र नदी, जिसनों तिब्बत विच यारलुंग यांगबो कहा जाता है, भारत दे उत्तर पूर्वी राज्यां दी जीवन रेखा है। चीन इस डैम राही दो तरह के खतरे पैदा कर सकता है। पहला, सुके मौसम विच चीन पानी नूं रोक सकता है, जिस नाल असम अते अरुणाचल विच सोका पै सकता है। ते दूसरा, जंग दे समय चीन एकदम सारा पानी छड्ड के भारत दे पूरे खेतर नूं तबाह कर सकता है। अरुणाचल दे मुख मंत्री पेमा खांडू ने खुद इस ते डूंगी चिंता जताई है। ये डैम जिस जगह ते बन रहा है, उत्थे भारती अते यूरेशियन टैक्टोनिक प्लेटां टकराउंदियां हन। ये दुनिया दा सब तो वध भूचाल संवेदनशील खेतर भी है। जेकर भूचाल कारण ये डैम टुटदा है तां असम दे मैदानी इलाकिਆਂ विच ਲੱਖਾਂ लोकां दी जान जा सकदी है। पर भारत भी हथ ते हथ रख के नहीं बैठा होया। 2025 विच भारत सरकार ने अरुणाचल प्रदेश विच अपना सब तो बड़ा सियांग अपर मल्टीपर्पज प्रोजेक्ट तेज कर दिता है। ये डैम चीन तो आने वाले पानी नूं कंट्रोल करन अते हड़ां तो बचाउण लई एक बफर वजों काम करेगा। पर तिब्बत विच जो सब तो वड्डा बदलाव आया है, वो है पत्थरां विचों दी रस्ता बनाउणा। 2006 विच चीन ने दुनिया दी सब तो उच्ची किंगहाई तिब्बत रेलवे चला के दुनिया नूं हैरान कर दिता सी। पर 2025 विच चीन इस तो भी वड्डा खतरा पैदा कर रहा है। एक रिपोर्ट के मुताबिक चीन हुण शिनजियांग तिब्बत रेलवे बना रहा है। ये लगभग 2000 किलोमीटर लंबी लाइन है, जिसते 400 बिलियन युआन भाव 56 बिलियन खर्च किए जा रहे हैं। ये रेलवे लाइन 4500 मीटर की ऊंचाई ते ग्लेशियरां अते जम्मियां हुईयां नदियां दे उपरों दी लंघेगी। ये रेलवे लाइन सिर्फ सैर सपाटे लई नहीं है, इसका असली मकसद है फौजी ताकत। 2025 विच ये रेलवे लाइनां भारत दी सरहद ते इन्ना नेड़े पहुंच चुकियां हन कि चीन दी फौज हुण कुछ ही घंटियां विच भारी हथियार सरहद ते पहुंचा सकदी है। इस दे नाल ही चीन इन्हां रेलवे लाइनां राहीं तिब्बत दे सोने, तांबे अते लिथियम वर्गे कीमती खजानिਆਂ ਨੂੰ लुट रहा है, जो कि बैटरियां बनाउण लई वरतिया जांदा है। पर तिब्बती लोकां लई उन्हां दी जमीन पवित्र है। उन्हां दा मनना है कि पहाड़ां नूं छेड़ना देवतियां नूं नाराज करन दे बराबर है। पर चीनी रेलवे ने इस विश्वास नूं पूरी तरह तोड़ दिता है। इन्हां रेलवे लाइनां राहीं हर साल ਲੱਖਾਂ चीनी सैलानी अते मजदूर तिब्बत आ रहे हैं। लहासा वर्गे शहर हुण तिब्बती घट चीनी ज्यादा लगदे हैं। 2025 तक तिब्बती भाषा दी जगह स्कूलों विच चीनी भाषा मैंड्रियन ले लई है। पुराने मठां दे आले दुआले हुण होटल अते शॉपिंग मॉल बन चुके हैं। ये सिर्फ विकास नहीं, बल्कि एक सभ्याचार नूं मिटाउण दी कोशिश है। तिब्बत अज एक अजिहे मोड़ ते है जिथे एक पासे हजारां साल पुरानी शांति है अते दूजे पासे 21वीं सदी दी जियोपॉलिटिक्स। चीन दा दावा है कि वो विकास कर रहा है, पर तिब्बतियां लई ਇਹ ਉਹਨਾਂ ਦੀ रूह ਨੂੰ खत्म ਕਰਨ ਵਰਗਾ ਹੈ। सवाल यह है कि आने वाले 50 सालों ਵਿੱਚ तिब्बत ਦਾ ਸੱਭਿਆਚਾਰ सिर्फ किताबां ਵਿੱਚ रह जाएगा, ਜਾਂ कि ये दुनिया ਦੀ ਛੱਤ ਕਿਹਾ ਜਾਣ ਵਾਲਾ ਇਲਾਕਾ फिर तो शांति ਦਾ प्रतीक बनेगा। दोस्तों, तिब्बत ਦਾ ਬਚਣਾ पूरे एशिया ਦੇ पानी ਅਤੇ शांति ਲਈ बहुत जरूरी है। जे ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰੋ ਅਤੇ ਦੱਸੋ ਕਿ ਅਗਲੀ ਵੀਡੀਓ ਕਿਸ ਵਿਸ਼ੇ ਤੇ ਦੇਖਣਾ ਚਾਹੁੰਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।